हाँ जी वेलकम जी, तो की हाल चाल जी। तो लो जी करते हैं ब्लॉग स्टार्ट सवेरे सवेरे चाह तो। अपना जिहड़ा ट्रक आ जो अपने को ट्रक ही है वैसे छोटा जिहा है, तो इहदे ते आपां हल्ले जाना बस आपां अपनी कंपनी तक। तो अपना ट्रक अपने कोल ही है, थोड़ा जिहा बस कल सेवा करनी सी इहदे ते करके ये दिता है। तो चलो चलते हैं अंदर, करते हैं इहनूं स्टार्ट ते निकलते अपनी कंपनी वल। आया लॉक खुलिया इहदा कि नहीं? आए आया आया, तू पता नहीं स्टार्ट भी हो जाए। लोई अपना जो ट्रक वड्डा ट्रक अज स्टार्ट हो गया। तो स्टार्ट होने का मैं थोड़ा जहा भुलेखा कल, क्योंकि बैटरियां कल स्टार्ट करके लिया है ना, तो दूजिया बैटरियां लवा के फिर स्टार्ट किया, पर कहते वाहवा दिनों का खड़ा तो करके नहीं स्टार्ट होया। तो हूँ हो गया स्टार्ट, तो हवा यदि भी थोड़ी बनूगी फिर ही तुरना इन्हें, अभी निशान जहा हो हवा बनती है फिर चलते। तो हाँ जी लोई हो गया रेडी कम जाने वास्ते। तो ये है जी गेरा वाला आदि जिन्हों कहते मैनुअल गेयर, वैसे सौखे ही है जी, एक इधर दो तीन चार पाँच सौखा ही है काम, सीधा सीधा ही कोई ज़्यादा नहीं। आह है रिवर्स इधर न, क्लच वाला काम आप चलाई ऑटोमैटिक, तो ये थोड़ा जहा हों और तरह जी चला लग्या, पर चलो कोई ना टेंशन नहीं गई। अपने को लसेंस मैनुअल ही है, लसेंस आप मैनुअल तो बनाया ही तो चला ली गई, कोई टेंशन वाली गल नहीं। तो चलो फिर चलते हैं हम लै गए। हाँ जी भाई पहला सिग्नल अपना खुल गया, पहला सिग्नल से चलिए फिर दिखते तैनू की कार्रवाई। तो बाकी जी ये अपने को गड्डी आ, गड्डी कह सकते हैं ट्रक भी नहीं कह सकते, क्योंकि ये मिनी जहा ट्रक कह सकते हैं छोटा जहा। तो ये 7 टन कहें, ये अपने को जो लसेंस हैवी लसेंस 4 नंबर उसे आप चला सकते हैं। तो जी इस एक छोटी होंगी 3 टन होंगी है, वो मेरे हिसाब से नहीं चला सकते, या चला सकते हैं पता नहीं है, चला सकते पर पक्का कन्फर्म नहीं कुछ कह सकते, कोई चक्कर भी नहीं वैसे चलाई देते, कोई टेंशन वाली गल नहीं। तो ये 7 टन होंगी, 7 टन कहते हैं। ये आप जी बस कंपनी थोड़ी सेवा करके देनी, तो वह करके फिर कल उन्होंने अपन दे दी कि एक ट्रिप लाना ही लोकल जो 10-20 किलोमीटर का जो लोड करके खाली कर देनी, खाली करके फिर रात नेरा हो गया फिर आप घर चल गए, ना ही इन्हू लिया घर हूँ आप कंपनी चलेंगे। तो देखते हैं जाके की लोड मिलता, चकते हैं अपना ट्रक नाले जाके, वो थोड़ा जहा काम होने वाला हैगा जोड़ा ए सी खराब हो गया, तो वो बनाया कल आप ए सी, थोड़ा जहा होर काम ही वो हो गया होना जाके, तो हूँ जाके तो चकेंगे अपना ट्रक, तो देखा कि लोड मिलता फिर उस हिसाब न निकला। तो चलो फिर आ जाओ चलते हैं, देखो तीन टाइम लैप। देख सकते हैं तीन रोड कितना, मतलब कि बहुत तगड़ा रोड है, इधरों 3 ट्रैक हूँ वैसे बंद हो जाने, 3 ट्रैक रहे हैं, 6 ट्रैक रहे हैं टोटल, तो 2 ट्रैक जो अपने वे ट्रकों वास्ते, 2 ट्रैक है 3 पर 4 ट्रैक छोटिया कारा वास्ते। फोन आ गया फोरमैन का, देखते हैं कि कहता है। हैलो हैलो आ पहुंच गए आप अपनी कंपनी, चकता डाया लो जी अपनी मैं ना चाहती पूरी इतनी टेंशन कोई नहीं जाओ नहीं। लो जी ये हैगी अपनी कंपनी हैगी, हूँ कंपनी जा गए, तो इन डका इतने कि पार्किंग से अपना ट्रक जो लगते हैं उन्होंने चकते हैं, फिर देखते हैं अगली कार्रवाई।
I've got an itch I can't scratch. I'm missing a piece that completes a whole part of me. An open wound scar to see. Everybody come here, gather round. Welcome to the freak show, the best in town. What the hell's wrong with me? I don't get along with anybody, honestly. I've been living in my own head, constantly thoughts jumbled round. Think I need a new lobotomy. Wait, all these thoughts are too negative. I don't wanna get lost in the sedative. Gotta show them what I got, I'm competitive. You know I'm about to go off, I won't let them win. I'll take a stab, I wanna... Lohi, inu apa karde ya? Chabi kadi ya teri. Lohi, inu karde ya? Bye bye, Tata. Chalde ya apne agle track ko. ਮਿਲਦੇ ਹਾਂ ਫਿਰ ਤੈਨੂੰ ਕਿਤੇ ਜੇ ਲੋੜ ਪਈ ਤੇਰੀ ਦੇ ਸੇਵਾ ਦੇ ਤੇ ਚਲੋ ਫਿਰ ਆ ਜਾਓ ਹੁਣ ਲੱਭਦੇ ਹਾਂ ਆਪਣਾ ਟਰੱਕ ਇਹ ਚੱਕਦੇ ਹਾਂ ਲਓ ਜੀ ਇੱਧਰ ਹੈਗੀ ਆਪਣੀ ਵਰਕਸ਼ਾਪ ਅਤੇ ਆਹ ਆਪਣਾ ਖੜਾ ਟਰੱਕ ਸਾਈਡ 'ਤੇ ਕੱਢ ਕੇ ਲਾ ਤਾ ਨਾ ਸ਼ਾਇਦ ਓਕੇ ਹੋ ਗਿਆ ਅਤੇ ਤੂੰ ਔਖਾ ਕੰਮ ਖੋਲਣੀ ਕਿੱਦਾਂ ਚਲੋ ਫਿਰ ਚੱਲਦੇ ਹਾਂ ਇਹਦੇ ਅੰਦਰ ਖੁੱਲ ਜਾ ਚੜ੍ਹਨਾ ਵੀ ਔਖਾ ਇੱਥੇ ਦੇ ਅਤੇ ਹਾਂਜੀ ਆਪਾਂ ਟਰੱਕ ਦੇ ਆ ਗਏ ਅੰਦਰ ਅਤੇ ਟਰੱਕ ਆਪਣਾ ਜਿਹੜਾ ਇਹਦੇ ਦੋ ਕੰਮ ਸੀਗੇ ਇੱਕ ਇਹਦਾ ਸਲੈਂਸਰ ਜਿਹੜਾ ਉਹ ਬਿਲਡਿੰਗ ਹੋਣ ਵਾਲਾ ਅਤੇ ਇੱਕ ਏ ਸੀ ਜਿਹੜਾ ਉਹ ਖਰਾਬ ਹੋ ਗਿਆ ਅਤੇ ਉਹ ਦੋਵੇਂ ਏ ਸੀ 'ਤੇ ਮੈਂ ਕੱਲ੍ਹ ਕਰਾਤਾ ਸੀ ਅਤੇ ਜਿੱਥੇ ਸਲੈਂਸਰ ਇੱਥੇ ਬਿਲਡਿੰਗ ਹੁੰਦਾ ਇੱਥੇ ਆਪਾਂ ਲਾ ਗਏ ਅਤੇ ਘਰ ਨੂੰ ਚੱਲ ਗਏ ਹੁਣ ਓਕੇ ਆ ਕੰਮ ਹੁਣ ਕਰਦੇ ਇਹਨੂੰ ਸਟਾਰਟ ਅਤੇ ਫਿਰ ਚੱਲਦੇ ਅੱਗੇ ਦੀ ਕਾਰਵਾਈ ਇਹ ਖੜਾ ਆਪਣਾ ਟ੍ਰੇਲਰ ਰੀਫਰ ਇਹਨੂੰ ਕਰਾਂਗੇ ਹੁਣ ਆਪਾਂ ਕਨੈਕਟ ਅਤੇ ਫਿਰ ਚੱਲਦੇ ਹਾਂ ਆਪਣਾ ਲੋਡ ਜਿਹੜਾ ਰੀਫਰ ਦਾ ਹੀ ਹੋਣਾ ਤਾਂ ਕਰਕੇ ਫਿਰ ਰੀਫਰ ਕਰਦੇ ਹਾਂ ਕਨੈਕਟ ਹਾਂਜੀ ਆਪਾਂ ਰੀਫਰ ਕਰਨ ਲੱਗੇ ਕਨੈਕਟ ਪਰ ਕੰਪਨੀ ਨੇ ਇਹਨੂੰ ਥੱਲੇ ਲੌਗ ਲਾਇਆ ਆ ਦੇਖ ਸਕਦੇ ਤੁਸੀਂ ਆਹ ਸੁਨੇਹੇ ਦੀ ਪਿੰਨ ਜਿਹਨੂੰ ਲੌਗ ਲੱਗਾ ਪਲਾਸਟਿਕ ਜੀ ਦਾ ਇਹ ਹੁਣ ਚਾਬੀ ਆਊਗੀ ਅੰਦਰੋਂ ਖੁੱਲੂਗਾ ਫਿਰ ਕਨੈਕਟ ਕਰਾਂਗੇ ਇਹਨੂੰ ਅਤੇ ਹਾਂਜੀ ਬਾਈ ਇਹ ਜਿਹੜੇ ਆਪਣੇ ਸਟਿੱਕਰ ਹੁੰਦੇ ਆ ਨਾ ਆਹ ਵਾਲੇ ਆਹ ਸਟਿੱਕਰ ਲੱਗੇ ਜਿੱਦਾਂ ਇੱਕ ਆਹ ਲੱਗਿਆ ਥੱਲੇ ਲੱਗਿਆ ਆਹ ਜਿੱਦਾਂ ਕੀਪ ਡਿਸਟੈਂਸ ਵਾਲਾ ਅਤੇ ਇੱਧਰ ਲੌਂਗ ਵਹੀਕਲ ਇੱਕ ਆਹ ਸਟਿੱਕਰ ਇਹ ਜਿੰਨੇ ਸਟਿੱਕਰ ਆ ਵਧੀਆ ਮਤਲਬ ਦਿਖਦੇ ਚਾਹੀਦੇ ਮਗਰੋਂ ਜਿੱਦਾਂ ਟਰੱਕ ਤੋਂ ਨਹੀਂ ਤਾਂ ਆਪਾਂ ਨੂੰ ਫਾਈਨ ਹੋ ਸਕਦਾ ਅਤੇ ਫਾਈਨ ਇੱਥੇ ਹੈ ਵੀ ਬਹੁਤ ਜ਼ਿਆਦਾ ਫਾਈਨ ਬਾਰੇ ਵੀ ਆਪਾਂ ਗੱਲ ਕਰਦੇ ਹਾਂ ਫਾਈਨ ਇਸ ਵਾਰ ਹੀ ਹੋ ਗਿਆ ਮੈਨੂੰ ਇੱਕ ਫਾਈਨ ਅਤੇ ਇੱਕ ਫਾਈਨ ਹੋਇਆ ਮਤਲਬ ਜਿੱਦਾਂ ਨਾ ਪੜਦਾ ਹੁੰਦਾ ਨਾ ਸਾਈਡ 'ਤੇ ਉਹ ਟਰੱਕ ਦੇ ਅੰਦਰ ਜਾ ਕੇ ਦੱਸੂ ਤੁਹਾਨੂੰ ਉਹਦਾ ਹੋ ਗਿਆ ਫਾਈਨ ਅਤੇ ਉਹਨੇ ਸਟਿੱਕਰ ਵੇਖੇ ਜਦੋਂ ਛੁਰਤੇ ਨੇ ਕਹਿੰਦਾ ਸਟਿੱਕਰ ਤੇਰੇ ਜਿਹੜੇ ਆ ਉਹ ਫਿੱਕੇ ਆ ਅਤੇ ਇਹ ਇਹਨਾਂ ਨੂੰ ਨਵੇਂ ਲਵਾਈ ਨਹੀਂ ਤਾਂ ਇਹਨਾਂ ਦਾ ਵੀ ਫਾਈਨ ਦੇਣਾ ਚਲੋ ਛੱਡਤਾ ਬਚਾਅ ਹੋ ਗਿਆ ਅਤੇ ਪਰ ਹੁਣ ਆਪਾਂ ਇਸੇ ਕਰਕੇ ਨਵੇਂ ਲਵਾ ਲਏ ਆ ਇੱਥੇ ਵੀ ਲੱਗੇ ਆ ਅਤੇ ਸਾਈਡਾਂ 'ਤੇ ਵੀ ਆਹ ਜਿਹੜੇ ਜਿੱਦਾਂ ਇਹ ਵੀ ਆਪਾਂ ਨਵੇਂ ਲਵਾ ਦੇਣੇ ਆ ਅਤੇ ਫਾਈਨ ਤੋਂ ਬਚਾਅ ਰਹੂਗਾ ਹਾਂਜੀ ਕਹਿਣਾ ਚਾਹੋਗੇ ਕੁਝ ਆਵਾਜ਼ਾਂ ਮਾਰਨ ਲੈ ਹਾਂਜੀ ਕੋਈ ਨਹੀਂ ਕੋਈ ਨਹੀਂ ਕੰਪਨੀ ਦਾ ਕੋਈ ਟੈਨਸ਼ਨ ਨਹੀਂ ਸਹੀ ਹੈ ਚਲੋ ਮਿਲਦੇ ਹਾਂ ਫਿਰ ਅਗਲੀ ਵਾਰੀ ਮਿਲਦੇ ਹਾਂ ਹੁਣ ਐਰ ਕਿਤੇ ਨਹੀਂ ਮਿਲਿਆ ਜਾਣਾ ਬਾਈ ਆਹ ਬੰਦਾ ਜੇ ਤੁਹਾਡੀ ਗੱਡੀ ਦੀ ਨਾ ਹੈਂਡ ਬ੍ਰੇਕ ਨਹੀਂ ਥੱਲੇ ਹੋਣ ਲਈ ਮੈਨੂੰ ਕਹਿੰਦਾ ਕਿ ਮੈਂ ਇਹਦੀ ਗੱਡੀ ਦੀ ਹੈਂਡ ਬ੍ਰੇਕ ਥੱਲੇ ਕਰਕੇ ਜਾ ਆਹ ਹੁਣੇ ਮੈਂ ਖਿਲਾਰੀ ਦਾ ਮੈਨੂੰ ਕਹਿੰਦਾ ਵੀ ਕਰਕੇ ਜਾ ਕਿੱਦਾਂ ਲਾ ਕੇ ਗਿਆ
ਆ ਬੰਦਾ ਜੀ ਸਾਰੇ ਨੂੰ ਥੱਲੇ ਕਰਦਾ ਹੂੰ भाई ये तो कोई लत्थी नहीं हैंड ब्रेक है हूँ मैं ला के होना भी कितना ला दी आ फट कैमरा हूँ कहाँ चुक चुक मन गया बंदे ट्रेन कर दा पूरा हूं अगली यार तो कोई मार नहीं खाऊगा लो जी कंपनी चो अपनी चो बाहर जाने तो पहला सिक्योरिटी चैकिंग लो जी क्या डोर खोलो आ गए लो जी चैकिंग हो गई अपनी कंप्लीट हम निकलते हैं बाहर जदों आपां अपनी कंपनी चो निकलना लोड मदल करन लई किसी भी कंपनी तो पहला अंदर चैकिंग करवानी एक वारी गड्डी दी फिर इत्थे आ के चैकिंग करवानी और दो तीन वारी चैकिंग करा के फिर ही निकलना हुंदा बाहर कि मतलब चैकिंग ये करदे कि सही होवे सारा कुछ कि कोई जो आपां लोडिंग जाना तो अगली कंपनी ये ना कहे कि ट्रक सही नहीं है इस करके फिर चैकिंग चैकिंग चलती रहेगी ते बाकी गल इदा कि अपना जोड़ा लोड आ वह हैगा आबूधाबी जाना आप खलीफा पोर्ट हैगी आबूधाबी उतों अपना लोड आ तो लोड हैगा जोड़ा चिकन हों फ्रोजन चिकन जोड़ा होना वो लोड करना आप रीफर ऑन कर दीए तो रीफर का जो टैंपरेचर आगा -20 का -20 से अपना रीफर जोड़ा वो चलना तो आप हमने ही ऑन कर देना वैसे इतों एक डेढ़ घंटा लगना अजे कंपनी जान तक पर यह है कि जो तक आप उत्थे पहुँचना कंपनी उदों तक जो अपना रीफर है यदा टैंपरेचर आ जाए इस करके आप इस करके आप रीफर जोड़ा अपना वो स्टार्ट करता तो जदों तक आप कंपनी पहुँचना उदों तक जो अपना रीफर वह टैंपरेचर जो -20 तक आजूगा तो क्योंकि जदों आप कंपनी पहुँचा उत्थे अपना टैंपरेचर जो -20 चाहिए वो फिर ही उन्हें लोड करना उदा लोड नहीं करना इस करके इनू हजे -20 तक आदि आने वाहवा टाइम लग जाना मतलब 2 घंटे लग जाने 2 घंटे तो उपर ही लग जाना मैं लगता क्योंकि गर्मी है बहर तो चलो कोई ना हूँ आप स्टार्ट करता अपन 1.5 से 2 घंटे लग भी जाने उ पहुँचा कंपनी उन्हें चेनू -20 पर आजगा तो हूँ निकलते हैं अपना बई जो अपने नाल ही आया है रूम चो ओदा भी लोड अपने नाल ही है सेम ही है मतलब लोड उदको भी यही लोड उन्हें भी करना वो निकल दिया अजे कंपनी बहर निकलता फिर आप निकलते हैं कट्ठे कट्ठे लो जी निकल आया अपना बाई बार चलते हैं चलो फिर हूँ पहुँचा गए अपना आबूधाबी खलीफा पोर्ट च लग जाना टाइम इतों काफ़ी मतलब उही पहला दसिया ही आना टाइम लगेगा तो पहुँचा तो वैसे हूँ जोड़ा एक न्यू जोड़ा रूल आ आबूधाबी अपन पहला एंटर होने वास्ते जिदा आप बॉडर वालू जाने आबूधाबी थड़ी होकर जाना पैंता तो 7 दिन का करोना टैसट जोड़ा वो चाहिए होंगे है हूँ वो रूल मतलब चकता इन्होंने कहें कि लोड़ नहीं गई हूँ करोना टैसट की मतलब उदा जा सकते आप कोई चक्कर नहीं है अगे अपन किन्ने महीने हो गए आ दूजे महीने जो स्टार्ट होया 9वां महीना भी खत्म हो गया मतलब 8 महीने चलता रहा काम 8 महीने अपन हर 7 दिनों बाद टैसट करवाना पैंता है महीने में अपने 3 या 4 टैसट पक्का होंगे होंगे करोना के जड़े तो वधिया रहा काम अपन करोना नहीं होया एक बारी भी मतलब रिपोर्ट जी वो हर वारी नैगेटिव ही आई अपनी तो सही रहा काम वैक्सीन भी वैसे पहले लवा ली हूँ एक एक डोज होर लग गई है कल ही मैं वैक्सीन लवा के आया जी तो वैक्सीन जोड़ा हूँ लवाई है दूजी आ पहली पता दूजी ही तो करके फिर बाँह जी थोड़ी दुखती है तो आ देख सकते हो बैंड जहा पाया उन्होंने अपन कहते वैक्सीनेट हो गए तुम हूँ तुम कोई टेंशन नहीं घूमो फिर नज़ारे लो तो चलो पहुँचते हैं फिर आप तो हाँ जी भाई पहुँच गए आप कंपनी के बाहर ये हैगी कंपनी तो इतने के सिक्योरिटी वाले आ उन्होंने आप कराए हैं चैकिंग मतलब अपना आई डी विखाए तो कहें लै आओ ट्रक अपना
ਤੇ ਹੁਣ ਆਪਾਂ ਆ ਜਿੱਥੇ ਸਾਹਮਣੇ ਟਰੱਕ ਖੜਾ ਇਹ ਨਿਕਲਦਾ ਫਿਰ ਆਪਾਂ ਲੈ ਕੇ ਚੱਲਦੇ ਇੱਥੇ ਉੱਥੇ ਲੱਗਾ ਕੰਡਾ ਜਾਂ ਜਿੱਦਾਂ ਭਾਰ ਹੋਊਗਾ ਆਪਣੇ ਟਰੱਕ ਦਾ ਗੇਟ ਜਿਹਨੂੰ ਕਹਿੰਦੇ ਆ ਉਹ ਹੋਊਗਾ ਫਿਰ ਨਿਕਲੂਗਾ ਆਹ ਹੈਗੀ ਕੰਪਨੀ BRF ਅਤੇ ਉੱਥੋਂ ਲੋਡ ਹੋਊਗਾ ਜੀ ਸਾਦੀਆ ਦਾ ਚਿਕਨ ਚਿਕਨ ਨਹੀਂ ਹੋਣਾ ਮੇਬੀ ਹੋਣਾ ਇਹ ਬੀਫ ਜਿਹੜਾ ਬੀਫ ਲੋਡ ਹੁੰਦਾ ਉਹ ਹੋਣਾ ਅਤੇ ਅੰਦਰੋਂ ਕਰਾਂਗੇ ਜਾ ਕੇ ਲੋਡ ਦੇਖਦੇ ਹਾਂ ਕਿੰਨਾ ਟਾਈਮ ਲੱਗਦਾ ਹੁਣ ਆਪਾਂ ਐਂਟਰ ਹੁੰਦੇ ਹਾਂ ਅੰਦਰ ਇੱਥੋਂ ਅਤੇ ਦੇਖਦੇ ਹਾਂ ਕਿੰਨਾ ਟਾਈਮ ਲੱਗਦਾ ਲੋਡਿੰਗ ਨੂੰ ਅਤੇ ਚਲੋ ਚੱਲਦੇ ਹਾਂ ਅੰਦਰ ਪਹਿਲਾਂ ਫਿਰ ਦੇਖਦੇ ਹਾਂ ਚੱਲਦੇ ਹਾਂ ਬਾਰਡਰ ਵੱਲ ਨੂੰ ਤੁਸੀਂ ਕੋਈ ਬਾਈ ਵਿਚਾਰ ਆਪਣਾ ਦੇਣਾ ਕਿ ਨਹੀਂ ਅੱਛਾ ਚੱਲੀਏ ਬਾਰਡਰ ਨੂੰ ਫਿਰ ਹਾਂ ਜਾ ਕੇ ਤਾਂ ਸੋਈਏ ਸੌਣਾ ਕਿੱਥੇ ਨਸੀਬਾਂ 'ਚ ਡਰਾਈਵਰਾਂ ਦੇ ਨਸੀਬਾਂ 'ਚ ਸੌਣਾ ਬਹੁਤ ਘੱਟ ਔਖਾ ਹੀ ਹੁੰਦਾ ਕੰਮ ਅਤੇ ਚਲੋ ਚੱਲਦੇ ਹਾਂ ਹੁਣ ਆਪਾਂ ਨਿਕਲਦੇ ਹਾਂ ਰੈਡੀ ਟੂ ਗੋ ਆਪਾਂ ਹੁਣ ਟਰੱਕ ਆਪਣੇ ਓਕੇ ਆ ਅਤੇ ਚਲੋ ਫਿਰ ਆਇਓ ਜਿਹੜਾ ਆਪਾਂ ਪਹਿਲਾਂ ਮੈਂ ਗੱਲ ਕਰਦਾ ਸੀਗਾ ਪਿੱਛੇ ਕਿ ਆਪਾਂ ਨੂੰ ਜਿਹੜਾ ਫਾਈਨ ਹੋਇਆ ਪਿਛਲੇ ਟ੍ਰਿਪ ਹੋਇਆ ਸੀ ਫਾਈਨ ਉਹ ਟ੍ਰਿਪ ਆਪਾਂ ਵਲੋਗ ਇੱਧਰੋਂ ਜਾਂਦੇ ਹਾਂ ਨਹੀਂ ਬਣਾਉਂਦੇ ਅਤੇ ਉਹ ਟ੍ਰਿਪ ਆਪਾਂ ਨੂੰ ਹੋ ਗਿਆ ਫਾਈਨ ਅਤੇ ਫਾਈਨ ਹੋਇਆ ਜਿਹੜਾ ਹੋਇਆ 650 ਦਰਾਮ ਦਾ ਮਤਲਬ ਵੈਸੇ 1000 ਦਾ ਸੀਗਾ ਪਰ ਉਹ ਘੱਟ ਗਏ 650 ਦਰਾਮ ਦਾ ਮਤਲਬ ਡਿਸਕਾਊਂਟ ਨਾਲ ਉਹਨਾਂ ਨੇ ਕਹਿਤਾ ਕਿ 650 ਦਰਾਮ ਪੇ ਕਰੋਗੇ ਹਜੇ ਵੈਸੇ ਫਾਈਨ ਹੈਗਾ ਹੀ ਆ ਮਤਲਬ ਹੁਣ ਪੇ ਕਰ ਦੇਊਗੀ ਕੰਪਨੀ ਬਾਅਦ 'ਚ ਆਪਣੇ ਕੱਟ ਲਊਗੀ ਅਤੇ ਉਹ ਫਾਈਨ ਹੋਇਆ ਆਪਾਂ ਨੂੰ ਕਿਹੜੀ ਚੀਜ਼ ਦਾ ਆਹ ਚੀਜ਼ ਦਾ ਹੋਇਆ ਜਿੱਦਾਂ ਆਹ ਪੜਦਾ ਨਾ ਜਿੱਦਾਂ ਵਾਲਾ ਇਹ ਮਤਲਬ ਇੰਨਾ ਕੁ ਅੱਗੇ ਸੀਗਾ ਮਤਲਬ ਮੈਂ ਆਪਣੀ ਵੱਲੋਂ ਇਹੋ ਸੋਚਿਆ ਕਿ ਨੋਰਮਲ ਜਿਹੇ ਹੀ ਆ ਕੋਈ ਜ਼ਿਆਦਾ ਨਹੀਂ ਆ ਮਤਲਬ ਮੈਂ ਆਪਣੀ ਵੱਲੋਂ ਅੱਗੇ ਵੀ ਨਹੀਂ ਕੀਤਾ ਉਹ ਆਪੇ ਹੀ ਨਾ ਇੱਦਾਂ ਕਿਸੇ ਵੇਲੇ ਇੱਦਾਂ ਅੱਗੇ ਆ ਗਿਆ ਅਤੇ ਇਹਦਾ ਫਿਰ ਜੇ ਆਪਾਂ ਇੱਦਾਂ ਸ਼ੀਸ਼ੇ ਦੇ ਅੱਗੇ ਕਰਦੇ ਹਾਂ ਪੜਦਾ ਇਹਦਾ ਵੀ ਫਾਈਨ ਆ ਭਾਵੇਂ ਸ਼ੀਸ਼ਾ ਇੰਨਾ ਬਲਕਿ ਰਹਿ ਜਾਂਦਾ ਵਾ ਆਹ ਇੰਨਾ ਖਾਲੀ ਆ ਜਿੱਦਾਂ ਇੰਨਾ ਵੀ ਆ ਨਾ ਥੋੜ੍ਹਾ ਜਿਹਾ ਵੀ ਆ ਇੰਨਾ ਵੀ ਤਾਂ ਵੀ ਫਾਈਨ ਅਤੇ ਇਹ ਪੂਰ ਬਿਲਕੁਲ ਸ਼ੀਸ਼ਾ ਆਪਣਾ ਇੱਦਾਂ ਕਲੀਅਰ ਹੋਣਾ ਚਾਹੀਦਾ ਫਿਰ ਨਹੀਂ ਕੋਈ ਫਾਈਨ ਅਤੇ ਫਾਈਨ ਮੈਨੂੰ ਹੋ ਵੀ 2 ਗਿਆ ਇੱਕ ਮੇ ਬੀ ਜਦੋਂ ਮੇਰੇ ਲਾਗੋਂ ਲੰਘਿਆ ਪੁਲਿਸ ਵਾਲਾ ਕੋਈ ਲੰਘਿਆ ਜਾਂ CID ਵਾਲੀਆਂ ਗੱਡੀਆਂ ਵੀ ਹੁੰਦੀਆਂ ਉਹ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਉਹ ਪੁਲਿਸ ਵਾਲੇ ਆ ਜਾਂ ਕੌਣ ਅਤੇ ਜਾਂ ਉਹ ਦੇ ਗਿਆ ਅਤੇ ਜਾਂ ਪੁਲਿਸ ਵਾਲਾ ਵਾਲੀ ਗੱਡੀ ਵਾਲਾ ਦੇ ਗਿਆ ਮੈਨੂੰ ਪਤਾ ਨਹੀਂ ਲੱਗਾ ਉਹ ਤੁਰੇ ਜਾਂਦੇ ਦੇ ਗਿਆ ਮੈਨੂੰ ਅਤੇ ਬਾਅਦ ਵਿੱਚ ਮੈਂ ਥੋੜ੍ਹਾ ਜਿਹਾ ਅੱਗੇ ਗਿਆ 50 ਕਿਲੋਮੀਟਰ ਅੱਗੇ ਸ਼ੁਰਤੇ ਨੇ ਸ਼ੁਰਤਾ ਆਇਆ ਮਗਰੋਂ ਸ਼ੁਰਤਾ ਕਹਿੰਦੇ ਪੁਲਿਸ ਵਾਲੇ ਪੁਲਿਸ ਵਾਲਾ ਆਇਆ ਮਗਰੋਂ ਅਤੇ ਉਹਨੇ ਮੈਨੂੰ ਰੋਕਿਆ ਅਤੇ ਮੈਨੂੰ ਕਹਿੰਦਾ ਕਿ ਤੇਰਾ ਜਿਹੜਾ ਪੜਦਾ ਇਹ ਅੱਗੇ ਆ ਮੈਂ ਉਹਨੂੰ ਬਹੁਤ ਕਿਹਾ ਕਿ ਮਤਲਬ ਮੈਂ ਖੁਦ ਨਹੀਂ ਅੱਗੇ ਕੀਤਾ ਉਹ ਆਪੇ ਮਾੜਾ ਜਿਹਾ ਅੱਗੇ ਆ ਗਿਆ ਕੋਈ ਚੱਕਰ ਨਹੀਂ ਕਹਿੰਦਾ ਨਹੀਂ ਕਹਿੰਦਾ ਭਾਵੇਂ 1 ਇੰਚ ਅੱਗੇ ਆ ਅਤੇ ਭਾਵੇਂ 10 ਇੰਚ ਅੱਗੇ ਆ ਫਾਈਨ ਫਾਈਨ ਮੈਂ ਕਿਹਾ ਸਹੀ ਆ ਬਾਈ ਦੇ ਜਾਓ ਫਿਰ ਫਾਈਨ ਦੇ ਗਿਆ ਫਿਰ ਉਹ ਹੋਇਆ ਆਪਾਂ ਨੂੰ 650 ਦਾ ਮਤਲਬ ਕਿ ਇੰਡੀਆ ਦਾ ਜਿਹੜਾ ਉਹ 13,000 ਰੁਪਈਏ ਦਾ ਹੋਇਆ ਚਲੋ ਕੋਈ ਨਾ ਹੁਣ ਕੁਝ ਕਰ ਨਹੀਂ ਸਕਦੇ ਕਿਸਮਤ ਹੋ ਗਿਆ ਫਾਈਨ ਫਾਈਨ ਬਹੁਤ ਜ਼ਿਆਦਾ ਆ ਇਸੇ ਦੁਬਈ ਦੇ ਵਿੱਚ ਜੇ ਆਪਣੀ ਨਿੱਕੀ ਜਿਹੀ ਵੀ ਗਲਤੀ ਆ ਉਹਦਾ ਫਾਈਨ ਜਿਹੜਾ ਉਹ ਬਹੁਤ ਜ਼ਿਆਦਾ ਵਾ ਇਹ ਹੁਣ ਜਿੱਦਾਂ ਨਿੱਕੀ ਜਿਹੀ ਗਲਤੀ ਆ ਕੋਈ ਮਤਲਬ ਗਲਤੀ ਚਲੋ ਹੈਗੀ ਵੀ ਆ ਕਿ ਮੈਨੂੰ ਪੂਰਾ ਪਰੇ ਕਰਕੇ ਰੱਖਣਾ ਚਾਹੀਦਾ ਹੈ ਅਤੇ ਨਹੀਂ ਪਰੇ ਰਿਹਾ ਜਾਂ ਆਪ ਆ ਗਿਆ ਜਾਂ ਮੇਰਾ ਧਿਆਨ ਨਹੀਂ ਗਿਆ ਅਤੇ ਬਾਕੀ ਟਾਇਰਾਂ ਦਾ ਫਾਈਨ ਹੋਇਆ ਸੀ ਮੈਨੂੰ ਪਿਛਲੇ ਮਹੀਨੇ ਹੋਇਆ ਸੀ ਅਤੇ ਉਹ ਹੋਇਆ ਉਹ ਵੀ 500 ਦਾ ਆਇਆ ਅਤੇ ਪਰ ਉਹਦਾ ਲੌਕ ਲਾ ਦਿੰਦੇ ਉਹਨੂੰ ਜਾਂ ਆਪਣਾ ਟਰੱਕ ਬੰਦ ਕਰਾਵਾਂਗੇ ਆਪਾਂ 7 ਦਿਨ ਲਈ ਅਤੇ ਜਾਂ ਪੈਸੇ ਪੇ ਕਰਨੇ ਪੈਂਦੇ ਆ ਐਕਸਟਰਾ ਉਹ 900 ਦਾ ਉਹ ਪੇ ਹੋਏ ਅਤੇ ਬਾਕੀ ਇਹ ਪੇ ਆ ਮਤਲਬ 1200 ਰੁਪਈਆ ਪੇ ਹੋਇਆ ਉਹਦਾ 1200-1300 ਰੁਪਈਆ ਅਤੇ ਉਹ ਬਣ ਗਿਆ 25-26 ਹਜ਼ਾਰ ਇੰਡੀਆ ਦਾ ਅਤੇ ਵੈਸੇ ਟਾਇਰਾਂ ਦਾ ਫਾਈਨ ਜਿਹੜਾ ਤਕਰੀਬਨ ਦੁਬਈ ਦੇ ਵਿੱਚ ਸਾਰਾ ਕੰਪਨੀਆਂ ਹੀ ਪੇ ਕਰਦੀਆਂ ਜਿਹੜੀ ਕੰਪਨੀ ਦਾ ਆਪਾਂ ਟਰੱਕ ਚਲਾਉਂਦੇ ਹਾਂ ਕਿਉਂਕਿ ਇਹਦੇ ਵਿੱਚ ਡਰਾਈਵਰ ਦੀ ਤਾਂ ਕੋਈ ਗਲਤੀ ਨਹੀਂ ਜੇ ਟਾਇਰ ਖਰਾਬ ਆ ਤਾਂ ਉਹਦੇ ਵਿੱਚ ਡਰਾਈਵਰ ਦੀ ਨਹੀਂ ਕੋਈ ਗਲਤੀ ਜੇ ਕੰਪਨੀ ਨਹੀਂ ਲਾ ਕੇ ਦਿੰਦੀ ਉਹਦੇ ਵਿੱਚ ਕੰਪਨੀ ਦੀ ਗਲਤੀ ਹੋਣੀ ਚਾਹੀਦੀ
ਪਰ ਸਾਡੀ ਕੰਪਨੀ ਕਹਿੰਦੀ ਆ ਕਿ ਉਹ ਡਰਾਈਵਰ ਦੀ ਗਲਤੀ ਆ, ਡਰਾਈਵਰ ਜਿਹੜਾ ਟਾਇਰ ਆ ਉਹ ਲਾ ਕੇ ਲਵਾ ਕੇ ਕਿਉਂ ਨਹੀਂ ਗਿਆ। ਅਤੇ ਜੇ ਕੰਪਨੀ 'ਚ ਕਹੀਏ ਜਾ ਕੇ ਕਿ ਇਹ ਟਾਇਰ ਸਹੀ ਨਹੀਂ ਆ, ਉਹ ਕਹਿੰਦੇ ਸਹੀ ਆ। ਮਤਲਬ ਮਾੜਾ ਜਿਹਾ ਵੀ ਕੋਈ ਟੱਕ ਨਿੱਕਾ ਮੋਟਾ ਵੀ ਕੁਝ ਵੀ ਹੋਇਆ, ਉਹਨੇ ਪੁਲਿਸ ਵਾਲੇ ਨੇ ਨਹੀਂ ਵੇਖਣਾ, ਉਹਨੇ ਫਾਈਨ ਦੇ ਦੇਣਾ। ਕੁਝ ਨਹੀਂ ਕਰ ਸਕਦੇ, ਫਾਈਨ ਹੁੰਦੇ ਆ ਅਤੇ ਬਹੁਤ ਜ਼ਿਆਦਾ ਹੁੰਦੇ ਆ, ਭਾਰੀ ਫਾਈਨ ਹੁੰਦੇ ਆ। ਜੇ ਮਹੀਨੇ ਵਿੱਚ ਆਪਾਂ ਨੂੰ ਇੱਕ ਵੀ ਹੋ ਗਿਆ ਤਾਂ ਉਹ ਵੀ ਮਤਲਬ ਬਹੁਤ ਜ਼ਿਆਦਾ ਭਾਰੀ ਵਾਲਾ ਕੰਮ ਹੋ ਜਾਂਦਾ, ਅਤੇ ਕੁਝ ਕਰ ਨਹੀਂ ਸਕਦੇ। ਹੁਣ ਸੇਫ ਚੱਲਣ ਦੀ ਬਹੁਤ ਕੋਸ਼ਿਸ਼ ਕਰੀ ਦੀ ਆ, ਪਰ ਕੋਈ ਨਾ ਕੋਈ ਫਿਰ ਵੀ ਵਿੱਚ ਛੋਟਾ ਮੋਟਾ ਗਲਤੀ ਹੋ ਹੀ ਜਾਂਦੀ ਹੈ ਅਤੇ ਫਾਈਨ ਹੋ ਜਾਂਦਾ। ਚਲੋ ਕੋਈ ਨਾ, ਅਤੇ ਹੁਣ ਆਪਾਂ ਨਿਕਲਦੇ ਹਾਂ, ਚੱਲਦੇ ਹਾਂ ਸਿੱਧਾ ਬਾਰਡਰ ਵੱਲ। ਟਾਈਮ ਹੋ ਗਿਆ ਚਾਰ ਵਜੇ ਚੱਲੇ ਹਾਂ, ਅਤੇ 4 ਵਜੇ ਤੁਰਾਂਗੇ। ਇੱਥੋਂ ਡਰਾਈਵ ਹੈਗੀ ਆਪਣੀ ਕੋਈ 8 ਘੰਟੇ ਦੀ, 8 ਘੰਟੇ ਲੱਗਣੇ, 7 ਕੁ ਲੱਗਣਗੇ, ਕਿਉਂਕਿ ਆਪਾਂ ਥੋੜ੍ਹਾ ਆ ਗਏ ਅੱਗੇ। ਹੁਣ ਘੰਟੇ ਕੁ ਦੀ ਡਰਾਈਵ ਪਹਿਲਾਂ ਆਪਾਂ ਕਰ ਲਈ, ਮਤਲਬ ਜਿਹੜੀ ਆਪਾਂ ਕੰਪਨੀ 'ਚੋਂ ਅੱਗੇ ਨੂੰ ਆਏ ਹਾਂ, ਬਾਰਡਰ ਵਾਲੀ ਸਾਈਡ ਨੂੰ ਹੀ ਆਏ, ਇੱਧਰੋਂ ਹੀ ਆਪਣਾ ਲੋਡ ਹੈ। ਅਤੇ ਹੁਣ 7 ਘੰਟੇ ਹੋਰ ਲੱਗਣੇ ਆ ਅਤੇ ਪਹੁੰਚ ਜਾਂਗੇ ਆਪਾਂ ਬਾਰਡਰ 'ਤੇ। ਕਿਉਂਕਿ ਆਪਾਂ ਜਾਣਦੇ ਹਾਂ ਇਸ ਵਕਤ, ਅਤੇ ਜਿਹੜਾ ਸੂਰਜ ਦੇਖ ਸਕਦੇ ਤੁਸੀਂ ਵੀ ਉਹ ਚੱਲਿਆ ਡਾਊਨ, ਸ਼ਾਮਾਂ ਪੈ ਗਈਆਂ। ਅਤੇ ਇੱਥੋਂ ਆਪਾਂ ਨੂੰ ਹਾਲੇ ਰਹਿ ਗਿਆ ਵਾ 260 ਕਿਲੋਮੀਟਰ, ਬਾਰਡਰ ਜਿਹੜਾ ਉਹ 260 ਕਿਲੋਮੀਟਰ ਪਿਆ ਜੇ। ਅਤੇ ਟਾਈਮ ਜਿਹੜਾ ਉਹ ਹੋ ਗਿਆ 6 ਵੱਜ ਗਏ ਆ, ਅਤੇ 260 ਕਿਲੋਮੀਟਰ ਆ। ਅਤੇ ਹਾਲੇ ਆਪਾਂ ਰਸਤੇ ਵਿੱਚ ਰੁਕਣਾ ਵੀ ਆ, ਸਮਾਨ ਲੈਣਾ ਜਿਹੜਾ ਗਰੋਸਰੀ, ਆਪਣੀ ਕੋਈ ਖਾਣ ਪੀਣ ਵਾਲਾ ਸਮਾਨ, ਕਿਉਂਕਿ ਬਾਰਡਰ 'ਤੇ ਤਾਂ ਮਿਲਦਾ ਨਹੀਂ, ਅਤੇ ਰਸਤੇ 'ਚੋਂ ਲੈ ਕੇ ਜਾਣਾ ਪੈਣਾ। ਅਤੇ ਚੱਲਦੇ ਹਾਂ ਹੁਣ ਆਪਾਂ, ਹੌਲੀ ਹੌਲੀ ਪਹੁੰਚਦੇ ਹਾਂ ਬਾਰਡਰ 'ਤੇ ਸਮਾਨ ਲੈ ਕੇ। ਵੈਸੇ ਆਪਾਂ ਰੁਕਣਾ ਹੁਣ ਕਰੀਬ, ਰੁਕਣਾ ਆਪਾਂ ਕਰੀਬ, ਰੁਕ ਕੇ ਉੱਥੋਂ ਸਮਾਨ ਲੈ ਕੇ ਅਤੇ ਰੋਟੀ ਪਾਣੀ ਖਾ ਕੇ ਉੱਥੋਂ ਫਿਰ ਨਿਕਲਾਂਗੇ ਅੱਗੇ। ਚੱਲਦੇ ਹਾਂ, ਚਲੋ ਆ ਜਾਓ ਫਿਰ। ਤੁਸੀਂ ਦੇਖੋ ਥੋੜ੍ਹੀ ਸੂਰਜ ਜਿਹੜਾ 6 ਵਜੇ ਵੀ ਟਾਈਮ ਲੈਪਸ ਆਇਓ। ਹਾਂਜੀ ਮਿੱਤਰੋ, ਲਓ ਜੀ ਆਪਾਂ ਪਹੁੰਚ ਗਏ ਇਸ ਵਕਤ ਤਰੀਫ ਆ ਇੱਥੇ ਹੋਟਲ ਅਤੇ ਮਾਰਕੀਟ, ਇੱਥੇ ਆਪਾਂ ਪਹੁੰਚ ਗਏ। ਅਤੇ ਚੱਕ ਲਈ ਆਪਾਂ ਚਾਹ, ਰੋਟੀ ਦੀ ਅਜੇ ਭੁੱਖ ਨਹੀਂ ਆ, ਅਤੇ ਚਾਹ ਪੀ ਕੇ ਫਿਰ ਨਿਕਲਦੇ ਹਾਂ, ਰੋਟੀ ਖਾਵਾਂਗੇ ਸਿੱਧੀ ਬਾਰਡਰ 'ਤੇ ਜਾ ਕੇ। ਅਤੇ ਚੱਲਦੇ ਹਾਂ ਹੁਣ ਚਾਹ ਪੀ ਕੇ, ਅਤੇ ਚੱਲਦੇ ਹਾਂ ਹੌਲੀ ਹੌਲੀ। ਬਾਈ ਕਹਿੰਦਾ ਬ੍ਰੇਕ ਚੈੱਕ ਕਰ ਦੇ ਮੇਰੀ, ਡਰ ਲੱਗਦਾ ਵਾ, ਕਿੱਥੋਂ ਡਰ ਲੱਗਦਾ, ਮੁਖਾਲਫਾ ਨਹੀਂ ਫਾਈਨ। ਹਾਂ ਫਾਈਨ, ਮੁਖਾਲਫੇ ਦਾ ਨਹੀਂ ਪਤਾ, ਇੱਥੇ ਫਾਈਨ ਆ ਜਿਹੜਾ ਉਹਨੂੰ ਕਹਿੰਦੇ ਮੁਖਾਲਫਾ ਅਰਬੀ 'ਚ, ਤਾਂ ਕਰਕੇ ਅਸੀਂ ਫਿਰ ਅਰਬੀ ਬੋਲਦੇ ਜ਼ਿਆਦੀ। ਤੁਰੇ ਜਾਂਦੇ ਦੇ ਜਾਂਦਾ, ਰੋਕਦਾ ਵੀ ਨਹੀਂ ਉਹ। ਹਾਂ ਤੁਰੇ ਜਾਂਦੇ ਦੇ ਜਾਂਦਾ ਵਾ, ਇੱਥੇ ਲਾਈਟ ਨਾ ਜਗਦੀ ਹੋਈ, ਆ ਕੁਝ ਨਾ ਜਗਦਾ ਆ, ਉਹਨੇ ਤੁਰੇ ਜਾਂਦੇ ਆਪਾਂ ਨੂੰ ਫਾਈਨ ਦੇ ਜਾਣਾ। ਉਹ ਬਾਅਦ 'ਚ ਪਤਾ ਲੱਗਣਾ ਜੋ ਕੰਪਨੀ ਨੇ ਦੱਸਣਾ ਵੀ ਇੰਨੇ ਆ ਗਏ ਜੇ, ਅਤੇ ਕੱਟਣੇ ਆ ਤੁਹਾਡੇ, ਇਹ ਪਤਾ ਲੱਗਦਾ। ਚਲੋ ਨਿਕਲਦੇ ਹਾਂ ਅਤੇ ਚੱਲਦੇ ਹਾਂ ਹੁਣ ਹੌਲੀ ਹੌਲੀ ਪਹੁੰਚਦੇ ਹਾਂ ਬਾਰਡਰ 'ਤੇ। ਅਤੇ ਹਾਂਜੀ, ਲਓ ਜੀ ਟਾਈਮ ਜਿਹੜਾ ਹੋ ਗਿਆ 11:30 ਹੋ ਗਏ, ਅਤੇ ਆਪਾਂ ਪਹੁੰਚ ਗਏ ਬਾਰਡਰ 'ਤੇ। ਇਹ ਹੈਗਾ ਬਾਰਡਰ ਅੱਗੇ, ਇੱਥੋਂ ਹੁਣ ਅੱਗੇ ਸਟਾਰਟ ਹੀ ਹੈ ਬਾਰਡਰ ਆ, ਕੱਚੀ ਪਾਰਕਿੰਗ ਇੱਥੇ ਖੜ੍ਹੇ ਆਪਾਂ। ਅਤੇ ਇੱਥੋਂ ਹੁਣ ਅੱਗੇ ਜਿਹੜਾ ਬਾਰਡਰ ਉਹ ਸਟਾਰਟ ਆ, ਅਤੇ ਆਪਾਂ ਕਰਾਂਗੇ ਹੁਣ ਬਾਰਡਰ 'ਤੇ ਐਂਟਰ, ਰਾਤ ਕਰਾਂਗੇ ਐਂਟਰ। ਅੱਗੇ ਦੇਖਦੇ ਹਾਂ ਜਾ ਕੇ ਕੀ ਬਣਦਾ, ਜੇ ਪਤਾ ਨਹੀਂ ਅੱਗੇ ਰਸ਼ ਕਿੰਨਾ ਕੁ ਹੋਣਾ, ਅੱਗੇ ਜਾ ਕੇ ਪਤਾ ਲੱਗੂ। ਹਲੇ ਆਪਾਂ ਬਾਰਡਰ 'ਤੇ ਮਤਲਬ ਬਾਹਰ ਖੜ੍ਹੇ ਹਾਂ, ਇੱਥੋਂ ਅੱਗੇ ਹੁਣ ਬਾਰਡਰ ਹੀ ਆ, ਅਤੇ ਚੱਲਦੇ ਹਾਂ ਅੰਦਰ। ਅਤੇ ਬਾਕੀ ਆਹ ਵਲੋਗ ਜਿਹੜਾ ਆਪਾਂ ਕਰਦੇ ਇੱਥੇ ਲਾਸਟ, ਵੈਸੇ ਮੈਂ ਪਹਿਲਾਂ ਇਹੋ ਸੋਚਿਆ ਸੀ ਕਿ ਪੂਰੇ ਟ੍ਰਿਪ ਦਾ ਬਣਾਊਂਗਾ ਵਲੋਗ, ਪਰ ਪੂਰੇ ਟ੍ਰਿਪ ਦਾ ਤਾਂ ਨਹੀਂ ਬਣਾਇਆ, ਕਿਉਂਕਿ ਜਿਹੜਾ ਆਪਣਾ ਜਿਹੜਾ ਵਲੋਗ ਆ ਬਹੁਤ ਜ਼ਿਆਦਾ ਲੰਮਾ ਹੋ ਗਿਆ, ਵੱਡਾ ਹੋ ਜਾਣਾ ਬਹੁਤ ਜ਼ਿਆਦਾ, ਅਤੇ ਫਿਰ ਆਪਣੇ ਕੋਲ ਜਿਹੜਾ ਮੋਬਾਈਲ ਆ ਉਹ ਥੋੜ੍ਹਾ ਮਾੜਾ ਅਜੇ, ਅਤੇ ਇੰਨਾ ਵੱਡਾ ਜਿਹੜਾ ਵਲੋਗ ਆ ਉਹ ਐਡਿਟ ਕਰਨ ਵਾਸਤੇ, ਡਾਊਨਲੋਡ ਕਰਨ ਵਾਸਤੇ, ਮਤਲਬ ਕੈਮਰੇ 'ਚੋਂ ਫੋਨ 'ਚ ਘੱਲਣ ਵਾਸਤੇ ਬਹੁਤ ਟਾਈਮ ਲੱਗ ਜਾਂਦਾ, ਅਤੇ ਆਪਣੇ ਫੋਨ ਦੀ ਮੈਮਰੀ ਵੀ ਥੋੜ੍ਹੀ ਜ਼ਿਆਦਾ ਕਰਕੇ ਬਹੁਤ ਪੰਗਾ ਜਿਹਾ ਪੈ ਜਾਂਦਾ। ਇਸ ਕਰਕੇ ਇੰਨਾ ਹੀ ਵਲੋਗ ਬਹੁਤ ਆ, ਅਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੋਗ 'ਤੇ। ਬਾਕੀ ਜਿਹੜੇ ਵੀ ਇੱਥੋਂ ਤੱਕ ਦੇਖਣ ਆਏ ਆ ਵਲੋਗ ਨੂੰ, ਉਹ ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅਸੀਂ ਇੱਥੋਂ ਤੱਕ ਵੇਖਣ ਆਏ ਸੀ ਵਲੋਗ ਲਾਸਟ ਤੱਕ, ਮਤਲਬ, ਅਤੇ ਤਾਂ ਕਿ ਮੈਨੂੰ ਪਤਾ ਲੱਗ ਸਕੇ ਕਿ ਆਹ ਵੀਰ ਜਿਹੜੇ ਆਪਣੇ ਲਾਸਟ ਤੱਕ ਵਲੋਗ ਦੇਖਦੇ ਆ। ਅਤੇ ਬਾਕੀ ਮਿਲਦੇ ਆ ਤੁਹਾਨੂੰ ਆਪਾਂ ਨੈਕਸਟ ਵਲੋਗ ਦੇ ਵਿੱਚ, ਬਾਰਡਰ ਤੋਂ ਨਿਕਲ ਕੇ ਬਾਹਰ। ਅਤੇ ਬਾਰਡਰ ਦੇਖਦੇ ਹਾਂ, ਕੱਲ੍ਹ ਨੂੰ ਨਿਕਲਦੇ ਹਾਂ ਜਾਂ ਪਰਸੋਂ ਨਿਕਲਦੇ ਹਾਂ, ਕੋਈ ਪਤਾ ਨਹੀਂ ਅੱਗੇ ਜਾ ਕੇ ਪਤਾ ਲੱਗਣਾ ਇਹਦੇ ਬਾਰਡਰ ਦੇ ਅੰਦਰ ਜਾ ਕੇ ਕੀ ਬਣਦਾ ਕੀ ਹੁੰਦਾ। ਅਤੇ ਚਲੋ ਫਿਰ ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵਲੌਗ ਦੇ ਵਿੱਚ, ਅਤੇ ਓਕੇ ਬਾਏ।